ਲਓ ਜੀ, ਦਰਾਂਗਲੇ ਹਲਕੇ 'ਚ ਪੈਂਦਾ ਪਿੰਡ ਵਜ਼ੀਰਪੁਰਾ, ਜਿਹਦਾ ਰੋਡ ਵਜ਼ੀਰਪੁਰੋਂ ਚੌਂਤਰੇ ਨੂੰ ਜਾਂਦਾ, ਚੌਂਤਰਾ ਸਲਾਹ 'ਚ ਬਾਰਡਰ ਏਰੀਏ ਨੂੰ। ਉੱਥੇ ਤੁਸੀਂ ਚੈੱਕ ਕਰੋ ਕਿ ਪਾਣੀ ਦਾ ਲੈਵਲ ਕਿੰਨਾ ਜ਼ਿਆਦਾ ਇਨਕਰੀਜ਼ ਹੋ ਗਿਆ। ਪਾਣੀ ਸਾਰਾ ਹੀ ਪੁਲ ਦੇ ਉੱਤੋਂ ਚੱਲਣ ਦਿਆ। ਦੇਖੋ ਤੁਸੀਂ, ਜਿਹੜੇ ਲੋਕਲ ਲੋਕੀ ਇੱਥੋਂ ਦੇ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਨਾ ਬੱਚੇ ਸਕੂਲ ਜਾਣ ਦਿਆ, ਨਾ ਕਿ ਕੋਈ ਕੰਮ ਕਾਰ 'ਤੇ ਜਾਇਆ ਜਾਣ ਦਿਆ। ਕੋਈ ਸ਼ਹਿਰ ਵਿੱਚ ਚੀਜ਼ ਲੈਣੇ ਜਾਣੇ ਪੈਂਦੇ ਆ ਤਾਂ ਵੀ ਬੜੀ ਮੁਸ਼ਕਲ ਆਉਂਦੀ ਆ, ਕਿਉਂਕਿ ਪਾਣੀ ਬਹੁਤ ਤੇਜ਼ ਆ।